फाइबर दे सारे मिल जाएंगे, एलईडी वाले मिल जाएंगे, जिवें अजकल रोटो मोल्ड चलते आ वो मिल जाएंगे सारे। ठीक है जी। ते 30-40 साल ना टुटन, चाहे डंडे ना इनू ओह कर लो, पता भी टुटदे हैगे ना, रंग फेड होवे इहनां दा। रोटो मोल्ड कहते जिहड़े अपनी टैंकियां बणदियां पानी दियां, ओह चीज़ हुंदी है। इह सारे फाइबर दे ने, लोक आर्डर दित्ती होई, किसे नूं स्टोन वाला टैक्सचर जिहा दित्ता होया, किसी लक्कड़ वर्गा, मतलब अपने फर्श के मैच कर जाते हैं। ट्रिमर आ गए बड़े, 10 फुट डंडी लंबी हो जाती है, उत्ते बूटा कटना थले खड़ के मतलब पौड़ी लाने। भाई लैंडस्केपिंग का भी तुसी करके? लैंडस्केपिंग का भी सारा 3D मॉडल बना के देवे जी, पूरा वधिया। ठीक है, तसली ना। सत श्री अकाल दोस्तों, जिवें अक्सर ही आपां कुछ नवां लैके आउण दी कोशिश करदे आ, पर जो घर दे विच जां नवें वाले घर दे विच सब तो वड्डी इक अहम चीज़ अजकल जिहड़ी चल रही है, गमलिआं दे विच फलावरिंग लोग करते हैं जां बूटे लाउंदे ने, तो कई लोग आपकी सब्जी भी ला लेंगे ने, तो वह गमलिआं दी जिहड़ी तुहाडी भाल खत्म हो जू। जमा एडे गमले तो लैके एडे गमले तक गमला बई कोल, तो उन्होंने को अच्छ पहुंचे तो गलबात करा। सत श्रीकाल बी। सत श्रीकाल जी। बई जी, सब तो पहले तो ना दर्शकों अपना नाम तो आप कि अमरीक सिंह है जी, ये बरनला है, नर्सरी का नाम इको गया, नर्सरी एंड लैंडस्केपिंग जी। हाँ जी। तो बई जी, जो गल करिए भी गमले अजक कहते, वैसे तो सड़कों भी मिल रहे हैं, पर जो थोड़े को खजाना पिया, मैनू नहीं लगता भी कोई गमला तुहाडे कोल रहा होगा, है ना भी छोटे तो वड्डे। हाँ, फाइबर दे सारे मिल जाएंगे, एलईडी वाले मिल जाएंगे, जिवें अजकल रोटो मोल्ड चलते आ वो मिल जाएंगे सारे। ठीक है जी। तो दिखाइए भाई किहड़े किहड़े ने, मतलब पहले इधरों शुरुआत कर ली। हाँ जी, ये सारे फाइबर के गमले ने, एलईडी वाले ने, रात को लाइट जगा के रखनी है उस विच, आ भी सारे फाइबर के गमले ने। अच्छा, ये इन्हां च लाइट चलती है, प्लग दिता? हाँ जी। ठीक है, आओ रखण नूं पार्क दे विच, वतक जी बणी है भी। ठीक है जी। हाँ जी जी भाई जी, पार्क दे विच रखना सोहना लगता रात नूं जी। ये सारे फाइबर दे ने, लोक आर्डर दित्ती होया, किसी नूं स्टोन वाला टैक्सचर दित्ता होया, किसी नूं लक्कड़ वर्गा, मतलब अपने फर्श दे नाल मैच कर जांदे ने। ठीक है जी। जे जां तुसीं घर च आपदी हाँ जी टाइल लगी है जां फर्श लगा, उहदे नाल मैच कर जांदे ने। ठीक है, ठीक है जी। बाकी ये 30-40 साल ना टुटन, चाहे डंडे ना इनू ओह कर लो, पता भी टुटदे हैगे, चाहे मारी चली बट्टे मारी चली, कुछ नहीं होंदा, ना रंग फेड़ होवे इहनां दा, ना रंग फेड़ होवे। हाँ जी। ठीक है जी। तो भाई अगे दसी चलो जी, नाल नाल सारे दर्शकों को पुछो जी। सारे फाइबर दे ने जी। ठीक है जी। उरों तक फाइबर आ गए जी? हाँ जी। तो बहुत बड़े बड़े भी आ भाई, 1.5x1.5 दा हो मतलब? ये 24-24 इंच भी ने जी, 26 इंच भी है। ठीक है जी। हाँ जी। तो इन्हां दे रेट भाई किसी का एसटीमेट थोड़ा जा? 8000 दा भी है जी, 10000 दा भी, 1000 तो शुरू हो जाते हैं जी, साइज़ सारा मिल जाता हरेक दे विच फाइबर दे विच। हाँ जी। ठीक है भाई जी। हाँ जी। 1000 तो लैके 10000 तक? 15000 तक भी मिल जाता है गमला, 15000 तक। हाँ जी। ठीक है जी। ਇਹਨਾਂ ਦੇ ਵਿੱਚ ਬਈ ਆਪਾਂ ਇਕੱਲੇ ਬੂਟੇ ਲਾ ਸਕਦੇ ਹਾਂ ਕਿ ਕੀ ਕੁਛ ਲਾ ਸਕਦੇ ਇਹਨਾਂ 'ਚ? ਹਾਂਜੀ, ਬੂਟੇ। ਠੀਕ ਹੈ ਜੀ। ਇਨਡੋਰ ਰੱਖਣ ਵਾਸਤੇ ਵਧੀਆ, ਆਊਟਡੋਰ ਰੱਖ ਲਓ ਤਾਂ ਵੀ ਇਹਨਾਂ ਦਾ ਰੰਗ ਨਹੀਂ ਫੇਡ ਹੁੰਦਾ, ਕੁਆਲਿਟੀ ਵਧੀਆ ਹੈਗੀ। ਧੁੱਪ ਮੀਂਹ ਦੀ ਕੋਈ ਪ੍ਰੋਬਲਮ? ਕੁਛ ਨਹੀਂ ਹੁੰਦਾ, ਜਿਵੇਂ ਉਹ ਪਾਪੜੀ ਜੀ ਜੰਮ ਜਾਂਦੀ ਉਵੇਂ ਨਹੀਂ ਹੁੰਦਾ ਹੈਗਾ। ਠੀਕ ਹੈ, ਵਧੀਆ ਕੰਪਨੀ ਦੇ ਨੇ। ਠੀਕ ਹੈ ਬਾਈ ਜੀ। ਇਹ ਵੀ ਬਾਈ ਫਾਈਬਰ ਦੇ ਆ ਗਏ ਸਰ? ਇਹ ਫਾਈਬਰ ਆ, ਰੋਟੋ ਮੋਲਡ ਕਹਿੰਦੇ ਨੇ ਜਿਹੜੇ ਆਪਣੀ ਟੈਂਕੀਆਂ ਬਣਦੀਆਂ ਪਾਣੀ ਦੀਆਂ, ਉਹ ਚੀਜ਼ ਹੁੰਦੀ ਹੈ ਇਹ ਰੋਟੋ ਮੋਲਡ ਜੀ। ਹਾਂਜੀ, ਇਹ ਵੀ 25-30 ਸਾਲ ਕਿਤੇ ਨਹੀਂ ਜਾਂਦਾ ਹੈਗਾ, ਨਾ ਰੰਗ ਫੇਡ ਹੋਵੇ, ਨਾਲ ਦੀ ਸੇਮ ਟ੍ਰੇ ਮਿਲ ਜਾਂਦੀ ਹੈ ਨੀਚੇ। ਠੀਕ ਹੈ ਜੀ। ਹਾਂਜੀ। अच्छा जी, ये भी रोटो मोल्ड दे जी? हाँ जी, रोटो मोल्ड है। ठीक है जी। गार्डन नीड है जी? गार्डन नीड है। हाँ जी। ठीक है जी। ते छोटा बड़ा सारा साइज मिल जूगा। ठीक है जी। इन्ना दी लाइफ, इन्ना दी भी लॉन्ग टर्म जिवें टैंकी कुछ नहीं होंदा जी, जिवें टैंकी ओही चीज है जी ये। ठीक है जी। हाँ जी। ਉਹ ਤੁਸੀਂ ਕਿੰਨੀ ਗਰੰਟੀ ਦਿੰਦੇ ਹੋ ਬਈ ਜੀ ਦੀ, ਮਤਲਬ ਕੋਈ ਲਾਈਫ ਦੀ? 25-30 ਸਾਲ ਕਿਤੇ ਨਹੀਂ ਜਾਂਦਾ ਹੈਗਾ ਜੀ, ਨਾ ਇਹਦਾ ਰੰਗ ਫੇਡ ਹੁੰਦਾ। ਠੀਕ ਹੈ ਜੀ। ਹਾਂ ਜੀ, ਤਿੰਨ ਰੰਗ ਮਿਲ ਜਾਂਦੇ ਹਰੇਕ ਦੇ ਵਿੱਚ, ਗ੍ਰੇ ਮਿਲ ਜੂ, ਇੱਕ ਮਿਲ ਜੂਗਾ ਬਰਾਊਨ ਜਾਂ ਇੱਕ ਵਾਈਟ। ਇੱਕ ਵਾਈਟ ਜੀ। ਹਾਂ ਜੀ, ਹਰੇਕ ਸਾਈਜ਼ ਦੇ ਵਿੱਚ ਇਹਨਾਂ ਕਲਰ ਮਿਲ ਜਾਣਗੇ। ਠੀਕ ਹੈ ਬਈ ਜੀ। ਹਾਂ ਜੀ। मतलब जो जहाँ फर्श है कोई वह जहाँ अगला मैच कर सकता नाल। ठीक है जी। तो ये भी बई उ रह गए? हाँ जी। तो ये बई ये जो टैराकोटा कह देंगे जी, टैराकोटा दे विच मिट्टी वाले कहते हैं, मिट्टी में थोड़ा जहा वधिया होंदा जी, मिट्टी थोड़ा जल्दी खुर जाती है, खुरदा घट है ये, खुरदा घट। हाँ जी। बाकी डिजाइन सोहना होंदा। ठीक है जी। इहदा रेट की रहिंदा बई जी? इह 60 रुपए का होंदा जी। 60 रुपए का। तो जिहड़े ये बई उपर दस्से, इन्हां दा रेट किवें रहिंदा? ये सारे अड्ड अड्ड होंदे ने जी, जिवें लिखिया होंदा प्राइस रेट, 30% असीं ऑफ कर दिंदे हुंदे आ। 30% ऑफ? हाँ जी। ठीक है जी। तो इंडिया दी माल हुंदा जां एक्सपोर्ट हुंदा जी? इंडिया दा ही है सारा, अपने वधिया कंपनी, इन्हां दा बाहर भी समान जांदा है। ठीक है बई जी। तो बई आ छोटिआं दी गल करिए जी, ये चीनी देने सैरामिक दे जी? ये चीनी देने जी। हाँ जी। कोई टेबल दे रखना है किसी ने अंदर, कोई छोटे कैक्टस वगैरह ला के, जां जिहड़े घट पानी वाले पौधे हुंदे आ उहने वास्ते आ। ठीक है जी। हाँ जी। उहनां वास्ते भी तुसीं मतलब भी कोई चीज़ इहो जी नहीं हैगी भी हर तरह का, जिन्ना भी गमला बनता उह तुहाडे कोल हैगा? तकरीबन सारा ही मिल जांदा जी। ठीक है जी। तो एक बई जे बेस्ट की गल करिए भी, चलो बंदे ने रुपया भी लाना होंदा लॉन्ग टर्म वास्ते, भी ये वाले वधिया ने जां? सब तो वधिया फाइबर है जी। फाइबर सब तो? हाँ, फाइबर या रोटो मोल्ड दा। ठीक है जी। प्लास्टिक ना भी बेस्ट है। ठीक है जी। क्योंकि चीनी वाले तो टूट जाते हैं। डिजाइन जिवें नकली फुल रखण वास्ते भी मिल जाएंगे। ठीक है जी। जिवें आ पए ने जी, स्टैंड मिल जाते हैं लकड़ दे, लकड़ दे स्टैंड मिल जाते हैं, आ स्टैंड मिल जाते हैं, बाकी आ लोहे दे मिल जाते हैं जी। ये सारे फाइबर का ही है जी। ये सारा फाइबर का काम है जी। ठीक है भाई जी। बाकी आ रखण नूं सारे
ਅੱਛਾ ਜਿਵੇਂ ਟੇਬਲ ਵਗੈਰਾ ਚ ਪਾਏ ਹੁੰਦੇ ਹਨਾ ਜੀ ਕੰਚ ਦੇ ਵੀ ਬੂਟਾਂ ਦੇ ਆਸੇ ਪਾਸੇ ਵੀ ਅੱਜ ਕੱਲ੍ਹ ਰੱਖਦੇ ਆਪਾਂ ਲੈਂਡਸਕੇਪਿੰਗ ਕਰਦੇ ਹਾਂ ਲੈਂਡਸਕੇਪਿੰਗ ਕਰਦੇ ਹਾਂ ਜੀ ਪਾਣੀ ਚ ਪਾਉਣ ਵਾਲੇ ਵੀ ਨੇ ਉਹ ਜੀ ਤੇ ਆਹ ਵੀ ਪੰਜ ਛੇ ਤਰ੍ਹਾਂ ਜਾਨਵਰਾਂ ਦੀ ਤਰ੍ਹਾਂ ਬਣਾਏ ਟੇਬਲ ਵਗੈਰਾ ਦੇ ਰੱਖਣ ਨੂੰ ਛੋਟੇ ਬੂਟੇ ਲਾ ਕੇ ਕੋਈ ਮਨੀ ਪਲਾਂਟ ਲਾ ਲਏ ਜਾਂ ਕੋਈ ਸਕੂਲੈਂਟ ਵਗੈਰਾ ਲਾ ਲਏ ਉਹਨਾਂ ਵਾਸਤੇ ਹੁੰਦੇ ਨੇ ਜੀ ਤੇ ਹਰ ਤਰ੍ਹਾਂ ਦਾ ਮਤਲਬ ਕੋਈ ਵੀ ਬੰਦੇ ਦੀ ਡਿਮਾਂਡ ਹੈ ਘਰ ਦੇ ਵਿੱਚ ਹਾਂ ਤਕਰੀਬਨ ਆਪਣੇ ਕੋਲੇ ਅਵੇਲੇਬਲ ਨਰਾਸ਼ ਹੋ ਕੇ ਨਹੀਂ ਜਾਣਾ ਪਊਗਾ ਜੀ ਤਕਰੀਬਨ ਹਰ ਚੀਜ਼ ਅਵੇਲੇਬਲ ਹੋਵੇ ਠੀਕ ਹੈ ਜੀ ਤੇ ਇੱਕ ਅੱਜ ਕੱਲ ਕਾਫੀ ਸੰਸਥਾ ਵੀ ਲਾ ਰਹੀਆਂ ਨੇ ਇਹ ਆਲਨੇ ਆ ਗਏ ਜੀ ਹਾਂਜੀ ਇਹ ਜਾਨਵਰਾਂ ਵਾਸਤੇ ਠੀਕ ਹੈ ਜੀ ਇਹ ਕਿੰਨੇ ਦਾ ਜੀ ਪਰ ਪੀਸ ਇਹ ਹੋਊਗਾ 200 ਰੁਪਏ ਦਾ ਜੀ 200 ਰੁਪਏ ਦਾ ਜੀ ਠੀਕ ਹੈ ਜੀ ਦੇਖੋ ਦੋਸਤੋ ਮਤਲਬ ਹਰ ਤਰ੍ਹਾਂ ਦੀ ਚੀਜ਼ ਬਾਈ ਉਹਨਾਂ ਕੋਲੇ ਅਵੇਲੇਬਲ ਹੈ ਤੇ ਸਭ ਤੋਂ ਇੱਕ ਜਿਹੜੀ ਅਹਿਮ ਚੀਜ਼ ਹੋਰ ਵੀ ਰਹਿੰਦੀ ਬਾਈ ਲਗਭਗ ਨਾ ਲੋਕ ਆਨਲਾਈਨ ਕੋਸ਼ਿਸ਼ ਕਰਦੇ ਮੰਗਾਉਣ ਦੀ ਤੇ ਆਪਣੇ ਕੋਲੇ ਜਿਹੜੇ ਖੇਤੀਬਾੜੀ ਵਾਲੇ ਸੰਦ ਨੇ ਫਾਲਕਨ ਕੰਪਨੀ ਦੇ ਵਧੀਆ ਜੀ ਸਾਰੇ ਸਾਰੇ ਫਾਲਕਨ ਦੇ ਆ ਜੀ ਹਾਂਜੀ ਬਾਕੀ ਸਾਰੇ ਟੂਲ ਮਿਲ ਜਾਣਗੇ ਜਿਵੇਂ ਅੱਜ ਘਰਾਂ 'ਚ ਕੈਰੀਆਂ ਬਣਾਈਆਂ ਹੁੰਦੀਆਂ ਉਹਨਾਂ ਵਾਸਤੇ ਗੋਡਣ ਵਾਸਤੇ ਬੱਟਾ ਬਣਾਉਣ ਵਾਸਤੇ ਸਾਰਾ ਕੁਝ ਠੀਕ ਹੈ ਜੀ ਆਹ ਕਟਰ ਵਗੈਰਾ ਆ ਗਿਆ ਹਨਾ ਜੀ ਕਈ ਆ ਗਈ ਜੀ ਕੈਂਚੀ ਪਾਣੀ ਲਾਉਣ ਵਾਲੇ ਸਪ੍ਰਿੰਕਲਰ ਜੇ ਹੋ ਗਏ ਠੀਕ ਹੈ ਜੀ ਸਾਰਾ ਕੁਝ ਤਕਰੀਬਨ ਮਤਲਬ ਲੋਕਲ ਜੇ ਕਿਸੇ ਨੇ ਲੈਣਾ ਤੇ ਬਾਈ ਜੇ ਆਪਾਂ ਮਤਲਬ ਜਿਵੇਂ ਸ਼ਿਪ ਵੀ ਕਰ ਦਿੰਦੇ ਆ ਡਿਲੀਵਰ ਕਰ ਦਿੰਦੇ ਆ ਜਾਂ ਹਾਂਜੀ ਹਾਂਜੀ ਠੀਕ ਹੈ ਜੀ ਕਿਤੋਂ ਮਰਜ਼ੀ ਆਰਡਰ ਆਵੇ ਹਾਂਜੀ ਠੀਕ ਹੈ ਜੀ ਉਹਦੇ ਚਾਰਜਸ ਅਲੱਗ ਲਵੋਗੇ ਜਾਂ ਵਿੱਚ ਹੀ ਹਾਂ ਉਹ ਤਾਂ ਜਿੰਨਾ ਫਿਰ ਟਰਾਂਸਪੋਰਟ ਦਾ ਹੁੰਦਾ ਜੀ ਉਹ ਹੋ ਜਾਂਦਾ ਜ਼ਿਆਦਾ ਸਮਾਨ ਆ ਤਾਂ ਵੱਡੀ ਗੱਡੀ ਤੇ ਚੱਲ ਜਾਂਦਾ ਠੀਕ ਹੈ ਜੀ ਇਹ ਛੋਟਾ ਰੋਟਾਵੀਟਰ ਆ ਗਿਆ ਜੀ ਉਹ ਇਹ ਹਾਂ ਘਾਹ ਕੱਟਣ ਵਾਲੀ ਮਸ਼ੀਨ ਇਲੈਕਟ੍ਰੋਨਿਕ ਘਾਹ ਕੱਟਣ ਵਾਲੀ ਮਸ਼ੀਨ ਇਲੈਕਟ੍ਰੋਨਿਕ ਹਾਂਜੀ ਉਹ ਮੈਨੂਅਲ ਹੱਥ ਵਾਲੀ ਉਹ ਹੱਥ ਵਾਲੀ ਆ ਗਈ ਜੀ ਆ ਜਿਵੇਂ ਆਪਾਂ ਟ੍ਰਿਮਰ ਆ ਗਏ ਵੱਡੇ ਇਹ 10 ਫੁੱਟ ਡੰਡੀ ਲੰਬੀ ਹੋ ਜਾਂਦੀ ਆ ਉੱਤੇ ਬੂਟਾ ਕੱਟਣਾ ਥੱਲੇ ਖੜ ਕੇ ਮਤਲਬ ਪੌੜੀ ਲਾਉਣ ਦੀ ਲੋੜ ਅੱਛਾ ਜੀ ਜਿਵੇਂ ਜ਼ਿਆਦਾਤਰ ਆਪਾਂ YouTube ਤੇ ਦੇਖਦੇ ਆ ਵੀਡੀਓ ਕੱਟ ਰਹੇ ਹੁੰਦੇ ਨੇ ਸਾਈਡਾਂ ਤੇ ਆ ਦੂਜਾ ਹੁੰਦਾ ਥੱਲੋਂ ਘਾਹ ਕੋ ਕੱਟਣ ਨੂੰ ਐਜੋ ਜਿਹੀ ਬਣਾਉਣ ਨੂੰ ਠੀਕ ਹੈ ਜੀ ਉਹ ਮਚੈਨ ਸੋ ਆ ਗਿਆ ਬੂਟੇ ਕੱਟਣ ਵਾਲਾ ਉਹ ਬੂਟੇ ਕੱਟਣ ਵਾਲਾ ਆ ਗਿਆ ਜੀ ਹਾਂਜੀ ਤੇ ਇੱਕ ਦਰਸ਼ਕਾਂ ਨੂੰ ਬਾਈ ਜੀ ਇਹ ਵੀ ਦੱਸਦੀ ਹੈ ਨਾ ਵੀ ਜਿੰਨਾ ਬਾਈ ਕੋਲੇ ਇੱਥੇ ਸਟਾਕ ਪਿਆ ਇਸ ਤੋਂ ਜ਼ਿਆਦਾ ਕਿਤੇ ਇਧਰ ਨਾਲ ਹਾਂ ਜੀ ਵੀ ਮੈਨੂਫੈਕਚਰ ਵਾਲਿਆਂ ਵਾਂਗੂ ਪੂਰਾ ਭਰਿਆ ਪਿਆ ਹਨਾ ਆਵੇ ਸਾਰੇ ਗਮਲੇ ਦੇ 10 10 15 15 ਪੀਸ ਫਿਰ 20 20 ਪੀਸ ਰੱਖਣੇ ਵੀ ਨਿਰਾਸ਼ ਨਹੀਂ ਹੁੰਦਾ ਕੋਈ ਜੇ ਕੋਈ ਆਉਂਦਾ ਕੋਈ ਦੂਰੋਂ ਆਉਂਦਾ ਵੀਰ ਹਾਂ ਕੋਈ ਹੋਊਗਾ ਵੀ ਜੀ ਇੱਕ ਦੋ ਘੱਟ ਇੱਕ ਦੋ ਦਿਨ ਚ ਅਵੇਲੇਬਲ ਕਰਾ ਦਾਂਗੇ ਜੀ ਠੀਕ ਹੈ ਬਾਈ ਜੀ ਜਿਆਦਾ ਸਮਾਨ ਹੈ ਕਿਸੇ ਦਾ ਠੀਕ ਹੈ ਜੀ ਤੇ ਇੱਧਰ ਬਾਈ ਪਲਾਸਟਿਕ ਦੇ ਗਮਲੇ ਆ ਗਏ ਜੀ ਇਹ ਸਾਰਾ ਪਲਾਸਟਿਕ ਹੈ ਜੀ ਠੀਕ ਹੈ ਜੀ ਇਹਦੇ ਵਿੱਚ ਵੀ ਲਗਭਗ ਵੀ ਸਾਰੇ ਛੋਟੇ ਤੋਂ ਲੈ ਕੇ ਵੱਡੇ ਤੱਕ ਤਕਰੀਬਨ ਸਾਰੇ ਮਿਲ ਜਾਣਗੇ ਜੀ ਠੀਕ ਹੈ ਜੀ ਛੋਟੇ ਤੋਂ ਇਹਨਾਂ ਦੀ ਲਾਈਫ ਤਾਂ ਬਾਈ ਘੱਟ ਹੁੰਦੀ ਹੋਣੀ ਪਲਾਸਟਿਕ ਦੀ ਨਹੀਂ ਕੁਝ ਨਹੀਂ ਹੁੰਦਾ ਜੀ ਵਧੀਆ ਚੱਲਦੇ ਨੇ ਠੀਕ ਹੈ ਅੱਜ ਕੱਲ ਵਧੀਆ ਮਟੀਰੀਅਲ ਲਾਉਣ ਲੱਗ ਗਏ ਨੇ ਜੀ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਹੈਗਾ ਠੀਕ ਹੈ ਬਾਈ ਜੀ ਹੁਣ ਤਾਂ ਆਹ ਦੇਖੋ ਗਮਲਾ ਤੁਹਾਨੂੰ ਦਿਖਾਉਂਦਾ ਮੈਂ ਜੀ ਬਾਈ ਲੋ ਪੱਥਰ ਦਾ ਦੱਬ ਕੇ ਦੇਖਣ ਪਲਾਸਟਿਕ ਲੱਗਦੀ ਨਹੀਂ ਕਿਸੇ ਪਾਸੇ ਨਾਲੇ ਉਹ ਵੀ ਸਪਾਈ ਦੇਖੋ ਨਾ ਡਿੱਗ ਜੇ ਟੁੱਟਦਾ ਵੀ ਨਹੀਂ ਹੈਗਾ ਜੀ ਹਾਂਜੀ ਹਾਂ ਤੇ ਬਹੁਤ ਸੋਹਣੀ ਚੀਜ਼ ਹੈ ਤੇ ਤੁਸੀਂ ਦੇਖ ਸਕਦੇ ਦਰਸ਼ਕ ਵੀਰੋ ਬਾਈ ਕੋਲੇ ਹਰ ਤਰ੍ਹਾਂ ਦਾ ਮਤਲਬ ਗਮਲਾ ਤੇ ਗਮਲੇ ਦੀ ਜਿਹੜੀ ਤੁਹਾਡੀ ਨੀਡ ਹੈਗੀ ਸ਼ਾਇਦ ਤੁਹਾਨੂੰ ਨਹੀਂ ਸਮਝ ਆਉਂਦਾ ਨਾ ਕਈ ਵਾਰ ਆਪਾਂ ਗੂਗਲ ਸਰਚ ਕਰਦੇ ਹਾਂ ਯੂਟਿਊਬ ਤੇ ਦੇਖਦੇ ਹਾਂ ਤਾਂ ਬਾਈ ਨਾਲ ਕੰਟੈਕਟ ਕਰ ਲਿਓ ਵੀ ਜਿਸ ਤਰ੍ਹਾਂ ਦਾ ਬੂਟਾ ਕਿਸ ਤਰ੍ਹਾਂ ਦਾ ਲਾਉਣਾ ਹੈ ਕਿਹੜੇ 'ਚ ਲਾਉਣਾ ਹੈਗਾ ਇਹ ਵੀ ਬਾਈ ਡਿਪੈਂਡ ਕਰਦਾ ਨਾ ਕਈ ਵਾਰ ਵੱਡਾ ਬੂਟਾ ਛੋਟੇ 'ਚ ਲਾ ਦਿੰਦੇ ਆਪਾਂ ਨਹੀਂ ਉਹ ਸਾਰਾ ਕੁਝ ਆਪਾਂ ਦੱਸ ਦਿੰਦੇ ਜੀ ਇਨਡੋਰ ਵਾਲੇ ਕਿਹੜੇ ਨੇ ਆਊਟਡੋਰ ਵਾਲੇ ਕਿਹੜੇ ਨੇ ਕਿਹੜਾ ਗਮਲਾ ਸੋਹਣਾ ਲੱਗੂਗਾ ਉਹ ਸਾਰਾ ਬਣਾ ਕੇ ਦੱਸ ਦਿੰਦੇ ਆ ਠੀਕ ਹੈ ਜੀ ਉਹ ਸਾਡਾ ਸੈਂਪਲ ਲਾ ਕੇ ਵੀ ਰੱਖੇ ਹੁੰਦੇ ਨੇ ਅੱਗੇ ਠੀਕ ਹੈ ਜੀ ਤੇ ਬਈ ਲੈਂਡਸਕੇਪਿੰਗ ਦਾ ਵੀ ਤੁਸੀਂ ਕਰਕੇ ਦਿੰਦੇ ਲੈਂਡਸਕੇਪਿੰਗ ਦਾ ਵੀ ਸਾਰਾ 3D ਮਾਡਲ ਬਣਾ ਕੇ ਦਵਾਂਗੇ ਜੀ ਪੂਰਾ ਵਧੀਆ ਪੂਰਾ ਸੱਲੀ ਨਾਲ ਠੀਕ ਹੈ ਜੀ ਹਾਂਜੀ ਤੇ ਲਗਭਗ ਮਤਲਬ ਵੀ ਕਿਤੇ ਪੂਰੇ ਪੰਜਾਬ ਚੋਂ ਕਿਤੇ ਵੀ ਆਉਂਦਾ ਹੈ ਆਰਡਰ ਆਉਂਦਾ ਹੈ ਤਾਂ ਲੈਂਡਸਕੇਪਿੰਗ ਦਾ 3D ਵਿਦ 3D ਦੇਵੋਗੇ ਤੁਸੀਂ ਸਾਰਾ ਪ੍ਰੋਪਰ ਜਿਹੇ ਜਿਹੇ ਅਗਲੇ ਰਿਕੁਆਇਰਮੈਂਟ ਹੈ ਜੀ ਪੂਰੀ ਕਰਕੇ ਦਵਾਂਗੇ ਸਾਰਾ ਕੁਝ ਤੇ ਦੋਸਤੋ ਤੁਸੀਂ ਦੇਖ ਵੀ ਸਕਦੇ ਹੋ ਬਾਈ ਹੋਰਾਂ ਨੇ ਕੋਈ ਸੈਂਪਲ ਆਪਦੇ ਇੱਥੇ ਲਾਏ ਹੋਏ ਨੇ ਤੇ ਬਾਈ ਟੋਟਲ ਆਪਣਾ ਜਿਹੜਾ ਇਹ ਆ ਜਾਂਦਾ ਜੇ ਦੇਖੀਏ ਨਰਸਰੀ ਹੈ ਕਿੰਨੇ ਏਰੀਏ 'ਚ ਆ ਗਈ 5 ਏਕੜ 'ਚ ਹੈ ਜੀ 5 ਏਕੜ ਦੇ ਵਿੱਚ ਹਾਂਜੀ ਠੀਕ ਹੈ ਜੀ ਤੇ ਇਹ ਇਕੱਲਾ ਪਾਰਟੀਸ਼ਨ ਆ ਗਿਆ ਆਪਣਾ ਗਮਲੇ ਵਾਲਾ ਇਹ ਗਮਲੇ ਦਾ ਜੀ ਠੀਕ ਹੈ ਜੀ ਤੇ ਦੂਜੀ ਵੀਡੀਓ ਮਿੱਤਰੋ ਆਪਣੀ ਨਾ ਅਲੱਗ ਆਊਗੀ ਤੇ ਉਹ ਵੀ ਜ਼ਰੂਰ ਦੇਖਿਓ ਉਹਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦੇ ਪੌਦੇ ਦਾ ਬੂਟੇ ਦਾ ਬਾਈ ਵੱਲੋਂ ਆਪਾਂ ਜਿਹੜੀ ਜਾਣਕਾਰੀ ਲਵਾਂਗੇ ਤੇ ਜੇ ਤੁਸੀਂ ਗਮਲੇ ਲੈਣਾ ਚਾਹੁੰਦੇ ਹੋ ਗਮਲੇ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਬਾਈ ਦਾ ਨੰਬਰ ਦਿੱਤਾ ਸਕਰੀਨ 'ਤੇ ਉਹ 'ਤੇ ਗੱਲਬਾਤ ਕਰ ਸਕਦੇ ਹੋ ਧੰਨਵਾਦ ਬਾਈ ਜੀ ਬਹੁਤ ਬਹੁਤ ਧੰਨਵਾਦ ਧੰਨਵਾਦ